ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਰਟਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਆਪਾਂ ਪਹੁੰਚ ਚੁੱਕੇ ਹਾਂ ਡਿਸਟੈਂਸ ਐਜੂਕੇਸ਼ਨ ਡਿਪਾਰਟਮੈਂਟ ਦੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਾਈਟ ਤੇ ਆਪਾਂ ਪੜ੍ਹਦੇ ਹਾਂ ਦੂਜੀ ਜ਼ਰੂਰੀ ਜੋ ਸੂਚਨਾ ਜਿਹੜੀ ਉਹਨਾਂ ਨੇ ਦਿੱਤੀ ਹੋਈ ਹੈ, ਜੋ ਕਿ ਹੁਣੇ ਜਾਰੀ ਕੀਤੀ ਹੈ। ਤਾਂ ਆਪਾਂ ਪੜ੍ਹਦੇ ਹਾਂ ਕੀ ਹੈ ਉਹ। ਡਿਸਟੈਂਸ ਐਜੂਕੇਸ਼ਨ ਵਿਭਾਗ ਦੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸੈਸ਼ਨ 2020-21 ਦੇ ਇੰਟਰਮੀਡੀਏਟ ਕੋਰਸਾਂ ਦੇ ਔਡ ਸਮੈਸਟਰਾਂ ਦੇ ਦਸੰਬਰ 2020 ਦੀਆਂ ਆਨਲਾਈਨ ਪ੍ਰੀਖਿਆਵਾਂ ਮਿਤੀ 15 ਦਸੰਬਰ 2020 ਤੋਂ ਸ਼ੁਰੂ ਹੋ ਰਹੀਆਂ ਹਨ। ਤਾਂ ਤੁਸੀਂ ਦੇਖ ਸਕਦੇ ਹੋ ਡਿਸਟੈਂਸ ਐਜੂਕੇਸ਼ਨ ਵਾਲੇ ਜਿਹੜੇ ਵੀ ਬੱਚੇ ਹੈਗੇ ਨੇ ਉਹਨਾਂ ਸਾਰਿਆਂ ਦੀ ਜਿਹੜੀ ਪ੍ਰੀਖਿਆਵਾਂ ਨੇ ਉਹ 15 ਦਸੰਬਰ 2020 ਤੋਂ ਸ਼ੁਰੂ ਹੋ ਰਹੀਆਂ ਹਨ। ਡਿਸਟੈਂਸ ਐਜੂਕੇਸ਼ਨ ਵਿਭਾਗ ਵਿਖੇ ਇੰਟਰਮੀਡੀਏਟ ਕੋਰਸਾਂ ਵਿੱਚ ਦਾਖਲੇ ਲਈ ਪਿਛਲੀ ਕਲਾਸ ਵਿੱਚ 50% ਪੇਪਰ ਦਾ ਪਾਸ ਹੋਣਾ ਲਾਜ਼ਮੀ ਹੈ। ਦੇਖੋ ਬਹੁਤ ਸਾਰੇ ਬੱਚਿਆਂ ਦੇ ਜਿਹੜੇ ਹੈਗੇ ਡਾਊਟਸ ਆ ਰਹੇ ਸੀਗੇ ਕਿ ਡਿਸਟੈਂਸ ਵਾਲਿਆਂ ਦੇ ਜਿਹੜੇ ਹੈਗੇ ਨੇ ਪੇਪਰ ਔਰ ਸਮੈਸਟਰ ਵਾਲਿਆਂ ਦੇ ਉਹ ਕਦੋਂ ਤੋਂ ਸ਼ੁਰੂ ਹੋਣਗੇ। ਤਾਂ ਉਹਨਾਂ ਨੇ ਦੱਸ ਦਿੱਤਾ ਹੈ ਕਿ ਡਿਸਟੈਂਸ ਵਾਲੇ ਬੱਚਿਆਂ ਦੇ ਪੇਪਰ ਜਿਹੜੇ ਆ ਉਹ 15 ਦਸੰਬਰ 2020 ਤੋਂ ਸ਼ੁਰੂ ਹੋਣਗੇ। ਪਲੱਸ ਉਹਨਾਂ ਨੇ ਕਿਹਾ ਹੈ ਕਿ ਨਾਲ ਜਿਹੜੀ ਕਿ ਹਮੇਸ਼ਾ ਤੋਂ ਇਹ ਜਿਹੜੀ ਆਪਣੇ ਹੁੰਦੀ ਹੀ ਹੈ ਇੱਕ ਕੰਡੀਸ਼ਨ ਕਿ ਜੋ ਪਿਛਲੀ ਕਲਾਸ ਦੇ ਪੇਪਰ ਹੈਗੇ ਉਹਦੇ ਵਿੱਚ ਘੱਟੋ ਘੱਟ 50% ਨੰਬਰ ਜਿਹੜੇ ਆ ਉਹ ਬੱਚੇ ਦੇ ਹੋਣੇ ਚਾਹੀਦੇ ਨੇ। ਪਰੰਤੂ ਸੈਸ਼ਨ 2019 ਅਤੇ 20 ਦੇ ਜਿਨ੍ਹਾਂ ਕੋਰਸਾਂ ਜਾਂ ਕਲਾਸਾਂ ਦੇ ਔਡ ਸਮੈਸਟਰਾਂ ਅਤੇ ਈਵਨ ਸਮੈਸਟਰਾਂ ਦੇ ਨਤੀਜੇ ਅਜੇ ਘੋਸ਼ਿਤ ਨਹੀਂ ਹੋਏ ਹਨ। ਤਾਂ ਕਈ ਇੱਦਾਂ ਦੇ ਹੁੰਦੇ ਆ ਬੱਚੇ ਕਿ ਜਿਨ੍ਹਾਂ ਦੇ ਔਡ ਸਮੈਸਟਰ ਜਾਂ ਈਵਨ ਸਮੈਸਟਰ ਦੇ ਜਿਹੜੇ ਰਿਜ਼ਲਟਸ ਨੇ ਉਹ ਹਲੇ ਨਹੀਂ ਜਿਹੜੇ ਐਲਾਨੇ ਗਏ। ਤਾਂ ਉਹ ਬੱਚੇ ਕੀ ਕਰਨਗੇ, ਜਾਂ ਉਹਨਾਂ ਨੇ ਦੇਖੋ ਕਈ ਸਾਰੇ ਇੱਥੇ ਕੰਡੀਸ਼ਨਸ ਮੈਂਸ਼ਨ ਕੀਤੀਆਂ ਨੇ ਕਿ ਕਿਹੜੇ ਕਿਹੜੇ ਕਾਰਨ ਹੋ ਸਕਦੇ ਆ ਜਿਨ੍ਹਾਂ ਕਰਕੇ ਉਹਨਾਂ ਪਾਸ ਆਪਣੇ ਪਿਛਲੀ ਕਲਾਸ ਦਾ ਰਿਜ਼ਲਟ ਜਿਹੜਾ ਉਹ ਨਹੀਂ ਹੋ ਸਕਦਾ। ਅਤੇ ਨਾਲ ਹੀ ਉਹ ਇਹ ਵੀ ਦੱਸਣਗੇ ਕਿ ਉਸ ਕੇਸ ਦੇ ਵਿੱਚ ਉਹ ਬੱਚੇ ਕੀ ਕਰਨਗੇ। ਤਾਂ ਪੜ੍ਹਦੇ ਹਾਂ। ਦੇਖੋ ਕਹਿੰਦੇ ਪਰੰਤੂ ਵਿਦਿਆਰਥੀ ਦੀ ਇਸ ਸਮੈਸਟਰ ਵਿੱਚ ਰੀਅਪੀਅਰ, ਐਬਸੈਂਟ, AW ਹੋਣ ਅਤੇ ਈਵਨ ਸਮੈਸਟਰ ਵਿੱਚ ਪ੍ਰਮੋਟ ਦਾ ਹੋਣ ਦਾ ਨਤੀਜਾ ਘੋਸ਼ਿਤ ਨਹੀਂ ਹੋਇਆ। ਜਾਂ ਤਾਂ ਦੇਖੋ ਉਹਨਾਂ ਦੇ ਜਿਹੜੇ ਕਲਾਸਾਂ ਦਾ ਨਤੀਜੇ ਉਹ ਘੋਸ਼ਿਤ ਨਹੀਂ ਹੋਏ, ਜਾਂ ਘੋਸ਼ਿਤ ਹੋਏ ਹੈ ਬੱਚੇ ਦੀ ਰੀਪੇਅਰ ਹੈ, ਐਬਸੈਂਟ ਹੈ, AW ਹੈ ਹੋਣ ਅਤੇ ਈਵਨ ਸਮੈਸਟਰ ਵਿੱਚ ਪ੍ਰਮੋਟ ਹੋਣ ਦਾ ਨਤੀਜਾ ਘੋਸ਼ਿਤ ਨਹੀਂ ਹੋਇਆ। ਵਿਦਿਆਰਥੀ ਦੇ ਦਾਖਲੇ ਦਾ ਫਾਰਮ ਵਿੱਚ ਤਰੁੱਟੀਆਂ ਕਮੀਆਂ ਹੋਣ ਕਰਕੇ, ਦਾਖਲਾ ਫਾਰਮ ਦੀ ਹਾਰਡ ਕਾਪੀ ਲੋੜੀਂਦੇ ਦਸਤਾਵੇਜ਼ ਪ੍ਰਾਪਤ ਨਹੀਂ ਹੋਣ ਕਰਕੇ, ਜਿਸ ਕਰਕੇ ਵਿਦਿਆਰਥੀ ਦੀ ਸੈਸ਼ਨ 2020-21 ਦੇ ਸੰਬੰਧਿਤ ਕੋਰਸ ਜਾਂ ਕਲਾਸ ਦੇ ਦਾਖਲੇ ਲਈ ਨਿਰਧਾਰਿਤ ਐਲੀਜੀਬਿਲਿਟੀ ਪਾਤਰਤਾ ਅਜੇ ਨਹੀਂ ਬਣਦੀ। ਅਜਿਹੇ ਵਿਦਿਆਰਥੀਆਂ ਨੂੰ ਇਮਤਿਹਾਨ ਦੇਣ ਦੀ ਆਗਿਆ ਪ੍ਰੀਖਿਆ ਰੋਲ ਨੰਬਰ ਇਸ ਸ਼ਰਤ ਤੇ ਜਾਰੀ ਕੀਤੇ ਜਾਂਦੇ ਹਨ ਕਿ ਜੇਕਰ ਵਿਦਿਆਰਥੀ ਦੀ ਕਿਸੇ ਵੀ ਸਟੇਜ ਤੇ ਸੈਸ਼ਨ 2019-20 ਦੇ ਕੋਰਸ ਜਾਂ ਕਲਾਸ ਦੇ ਔਡ ਸਮੈਸਟਰ ਅਤੇ ਈਵਨ ਸਮੈਸਟਰ ਦਾ ਨਤੀਜਾ ਘੋਸ਼ਿਤ ਪ੍ਰਮੋਟ ਹੋਣ, ਲੋੜੀਂਦੇ ਦਸਤਾਵੇਜ਼ ਪ੍ਰਾਪਤ ਹੋਣ ਉਪਰੰਤ ਵੀ ਸੈਸ਼ਨ 2020-21 ਦੇ ਸੰਬੰਧਿਤ ਕੋਰਸ ਜਾਂ ਕਲਾਸ ਦੇ ਦਾਖਲੇ ਲਈ ਨਿਯਮਾਂ ਅਨੁਸਾਰ ਨਿਰਧਾਰਿਤ ਐਲੀਜੀਬਿਲਿਟੀ ਪਾਤਰਤਾ ਪੂਰੀ ਨਹੀਂ ਹੋਵੇਗੀ। ਤਾਂ ਉਸ ਸੂਰਤ ਵਿੱਚ ਵਿਦਿਆਰਥੀ ਦਾ ਦਾਖਲਾ, ਦਿੱਤਾ ਹੋਇਆ ਇਮਤਿਹਾਨ, ਪੇਪਰ ਰੱਦ, ਕੈਂਸਲ ਕਰ ਦਿੱਤਾ ਜਾਵੇਗਾ ਅਤੇ ਵਿਦਿਆਰਥੀ ਕਿਸੇ ਕਿਸਮ ਦੀ ਕਲੇਮ ਜਾਂ ਦਾਅਵੇ ਦਾ ਹੱਕਦਾਰ ਨਹੀਂ ਹੋਵੇਗਾ। ਦੇਖੋ ਇਸ ਪੂਰੇ ਪੈਰਾਗ੍ਰਾਫ 'ਚ ਜਿਨ੍ਹਾਂ ਨੂੰ ਨਹੀਂ ਸਮਝ ਲੱਗੀ ਮੈਂ ਇੱਕ ਵਾਰ ਫਿਰ ਐਕਸਪਲੇਨ ਕਰਦਾ ਕਿ ਇਹਨਾਂ ਨੇ ਇਹ ਕਿਹਾ ਗਿਆ ਹੈ ਕਿ ਕਈਆਂ ਦੇ ਜਿਹੜੇ ਹੈਗੇ ਨੇ ਉਹ ਪੇਪਰ ਦਾ ਜਿਹੜਾ ਪਿਛਲੀ ਕਲਾਸ ਦਾ ਰਿਜ਼ਲਟ ਹੈ ਉਹ ਨਹੀਂ ਆਇਆ ਜਾਂ ਆਇਆ। ਬਹੁਤ ਸਾਰੇ ਕੰਡੀਸ਼ਨਸ ਉਹਨਾਂ ਨੇ ਮੈਂਸ਼ਨ ਕੀਤੀਆਂ ਵੀ ਕਿਸੇ ਵੀ ਕਾਰਨ ਕਰਕੇ ਹੋ ਸਕਦਾ ਹੈ ਕਿ ਉਹ ਇਹਨਾਂ ਪੇਪਰਾਂ ਨੂੰ ਜੋ ਕਿ ਹੁਣ ਦਸੰਬਰ ਦੇ ਵਿੱਚ ਹੋਣ ਵਾਲੇ ਨੇ ਉਹਨਾਂ ਪੇਪਰਾਂ ਵਿੱਚ ਵੀ ਉਹ ਐਲੀਜੀਬਲ ਹਲੇ ਨਹੀਂ ਹੈ ਜਾਂ ਨਹੀਂ ਦਿਖਾ ਸਕਦਾ ਆਪਣਾ ਪਿਛਲਾ ਰਿਜ਼ਲਟ। ਤਾਂ ਉਹ ਹਲੇ ਉਹਨਾਂ ਨੂੰ ਪੇਪਰ ਦੇਣ ਦਿੱਤਾ ਜਾਵੇਗਾ, ਰੋਲ ਨੰਬਰ ਵੀ ਮਿਲੇਗਾ ਉਹਨਾਂ ਨੂੰ। ਲੇਕਿਨ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜਦ ਵੀ ਉਹਨਾਂ ਦਾ ਰਿਜ਼ਲਟ ਜਿਹੜਾ ਉਹ ਘੋਸ਼ਿਤ ਹੋਊਗਾ ਅਤੇ ਉਦੋਂ ਉਸ ਟਾਈਮ ਦੇ ਵਿੱਚ ਮੰਨ ਲਓ ਉਹਨਾਂ ਦੇ ਜਿਹੜੇ 50% ਨੰਬਰ ਆਪਣੇ ਪਿਛਲੇ ਕਲਾਸ ਦੇ ਰਿਜ਼ਲਟ ਦੇ ਵਿੱਚ ਨਹੀਂ ਆਉਂਦੇ, ਕਿਸੇ ਕਾਰਨ ਉਹ ਆਪਣੀ ਐਲੀਜੀਬਿਲਿਟੀ ਜਿਹੜੀ ਆ ਉਹ ਸਾਬਿਤ ਨਹੀਂ ਕਰ ਪਾਉਂਦਾ ਇਹਨਾਂ ਪੇਪਰਾਂ ਲਈ, ਤਾਂ ਇਸ ਵਾਰ ਦਿੱਤੇ ਹੋਏ ਪੇਪਰ ਜਾਂ ਇਸ ਵਾਰ ਦਿੱਤੇ ਹੋਏ ਪੇਪਰਾਂ ਦੇ ਵਿੱਚ ਜਿਹੜਾ ਵੀ ਉਹਦਾ ਰਿਜ਼ਲਟ ਹੋਊਗਾ ਉਹ ਜਿਹੜੀ ਚੀਜ਼ ਆ ਉਹ ਕੈਂਸਲ ਕਰ ਦਿੱਤੀ ਜਾਊਗੀ। ਦੈਟ ਮੀਨਸ ਦੈਟ ਤੁਹਾਡਾ ਹਾਲੇ ਰਿਜ਼ਲਟ ਨਹੀਂ ਵੀ ਆਇਆ ਤਦ ਵੀ ਤੁਸੀਂ ਇਹ ਪੇਪਰ ਦੇ ਸਕਦੇ ਹੋ, ਲੇਕਿਨ ਜਦੋਂ ਵੀ ਰਿਜ਼ਲਟ ਆਊਗਾ ਤਾਂ ਤੁਸੀਂ ਉਹਦੇ ਵਿੱਚੋਂ ਪਾਸ ਹੋਣੇ ਜ਼ਰੂਰੀ ਚਾਹੀਦੇ ਹੋ। ਜੇ ਤੁਸੀਂ ਪਾਸ ਹੋਵੋਗੇ ਤਾਂ ਹੀ ਤੁਹਾਡੇ ਇਹ ਵਾਲੇ ਪੇਪਰ ਜਿਹੜੇ ਆ ਉਹ ਐਲੀਜੀਬਲ ਮੰਨੇ ਜਾਣਗੇ, ਅਦਰਵਾਈਜ਼ ਤੁਹਾਡੇ ਇਹ ਵਾਲੇ ਪੇਪਰ ਅਤੇ ਇਹਨਾਂ ਵਿੱਚੋਂ ਆਇਆ ਰਿਜ਼ਲਟ ਵੀ ਕੈਂਸਲ ਕਰ ਦਿੱਤਾ ਜਾਊਗਾ। ਇਹ ਸੀਗੀ ਜੀ ਇੰਪੋਰਟੈਂਟ ਇਨਫੋਰਮੇਸ਼ਨ ਜਿਸ 'ਚ ਆਪਾਂ ਨੂੰ ਪਤਾ ਲੱਗਿਆ ਕਿ ਜਿਹੜੇ ਬੱਚਿਆਂ ਦਾ ਰਿਜ਼ਲਟ ਹਲੇ ਨਹੀਂ ਆਇਆ ਉਹ ਕਿਸ ਤਰ੍ਹਾਂ ਆਪਣੇ ਪੇਪਰ ਜਿਹੜੇ ਹੈਗੇ ਉਹ ਕੰਡਕਟ ਕਰਨਗੇ। ਉਹ ਪੇਪਰ ਦੇ ਸਕਦੇ ਹੈ ਲੇਕਿਨ ਉਹਨਾਂ ਨੂੰ ਆਪਣੇ ਪਿਛਲੇ ਜਿਹੜੇ ਹੈਗੇ ਰਿਜ਼ਲਟ ਉਹਦੇ ਵਿੱਚੋਂ ਪਾਸ ਹੋਣਾ ਜ਼ਰੂਰੀ ਹੈਗਾ। ਪਲੱਸ ਆਪਾਂ ਨੂੰ ਇਸ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਜਿਹੜੇ ਡਿਸਟੈਂਸ ਐਜੂਕੇਸ਼ਨ ਵਾਲੇ ਬੱਚੇ ਹੈਗੇ ਉਹਨਾਂ ਦੇ ਇੰਟਰਮੀਡੀਏਟ ਕੋਰਸਾਂ ਦੇ ਜਿਹੜੇ ਔਡ ਸਮੈਸਟਰ ਦੇ ਪੇਪਰ ਨੇ ਉਹ 15 ਦਸੰਬਰ 2020 ਤੋਂ ਸ਼ੁਰੂ ਹੋ ਰਹੀਆਂ ਨੇ। ਅਤੇ ਇਹ ਸੀਗੀ ਜੀ ਜ਼ਰੂਰੀ ਇਨਫੋਰਮੇਸ਼ਨ। ਅਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਇਸੇ ਤਰ੍ਹਾਂ ਤੁਹਾਨੂੰ ਲੇਟੈਸਟ ਇਨਫੋਰਮੇਸ਼ਨ ਟਾਈਮ ਸਿਰ ਮਿਲਦੀ ਰਹੇ। ਥੈਂਕ ਯੂ।